हाँ जी, क्या हाल है सारे? वेलकम बैक टू अनदर वीडियो। तो दोस्तों, अज वो दिन आ गया जिसे आप वेट कर रहे थे बहुत ज़्यादा टाइम तो। फाइनली अज मैं कैनेडा जा रहा, तो थानू सारे दिखाऊंगा भी कैनेडा का सारा ट्रैवल। तो वीडियो तो बने रहो, तो जो वीडियो वधिया लगी तो चैनल सबसक्राइब कर लियो। इस कुछ इमोशनल सीन भी होंगे, मेरे मामा जी, मामा, मामी जी, मासी, फादर, मदर बहुत ज़्यादा इमोशनल होए, तो शायद बहुत वधिया लगेगी तो इनफॉर्मेटिव होगी। अगे तुहानू दसूंगा कोविड की रिपोर्ट बारे की हिसाब किताब किवें करना है, बोर्डिंग पास का किदा हिसाब किताब करना है, वो सारा कुछ तुहानू एक एक ईच एंड एवरीथिंग तुहानू दसूंगा इस वीडियो। तो लगातार लगे रहो साडी वीडियो दे विच, ते वीडियो शुरू तों एंड तक जरूर देखियो बिकॉज। हाँ जी, चलो जी, ये सब तो पहला हम तुम दस देने अपने मेरी मासी की लड़की बेटी, मैं एज अ सिस्ट मेरी सिस्टर जेडे कि केक लेके आए थे, अभी सारे ने केक सैलीब्रेट करे, बहुत ही सोहना लगे छोटे बच्चों के नाल। ये मेरी छोटी छोटिया दीदियाँ, ठीक है जी, तो दिव्यांशलीन एंड गिद्यांशलीन बहुत सोहने से छोटे छोटे बच्चे, तो केक कट्टिया। दैन अगली बारी आ गई जी, जिस दिन मैं फ्लाई करना सी, तो उस दिन मेरे मामा तो मेरी मामी जी तो सारे दोनों उधर, मामा जी तो मामी जी खड़े ने, नाल मेरा ब्रदर खड़ा है, तो मेरे फादर मदर तो कोल नहीं आए बेचारे, इन्ने ज़्यादा इमोशनल होए हुए थे। चलो जो भी इन्हों की रस्मां पूरियां कीतियां इन्होंने, तो मेरे हर काम के हर एक चीज़ के इन्होंने बहुत ज़्यादा सपोर्ट की। मेरी मासी जी ने, मासड़ जी, ब्रदर होर सारे ने बहुत ज़्यादा सपोर्ट की सानू, तो बहुत खुशी हुई जो इतना सारे साढ़े रिश्तेदार खड़ते जो जाके, जो मेरे मामा जी ने तो समझो साढ़े लिए बह लाती है, मासी ने साड़ी ने बह लाती है, बहुत खुशी होंगी। तो देखो कदे मामा जी ने मैं रोंद नहीं देखा सी, तो पहली बार अज मैंने मिल के रोए, तो मेरे हंझू नहीं रुक रहे थे, बस मैं थोड़ा की दसा भी अपने आप मैं कंट्रोल किया, इस तरह टाइम कढ़िया बस मैं। तो बहुत औखा टाइम होंगे, बहुत ज़्यादा क्रूशल टाइम होंगे एक अपने परिवार तो अलग होना है ना, तो धन ने कुड़ियाँ जिहड़ियां अपने माँ बाप को छड़ के इत्थे तक आंदियां ने, है ना। तो सो चलो कोई गल नहीं, मैं उन्होंने हौसला दिता भी तुम्हें किसी चीज़ की टेंशन नहीं लैनी, वाहिगुरू कृपा करे, मेहर करे, बहुत जल्द तुहानू सारे नूं उत्थे लैके जावांगे। तो इन्हां दी जो रस्मां सीगियां पूरियां कीतियां ने, तो दैन अगे देखते हूँ आपां तुहानू दिखाने अगला की सीन है साडा। दैन मेरे मामा जी उठ के चले गए, तो हूँ फादर साहब तक की दसी यार, फादर साहब रो रो के पिछे मेरे खड़े, मेरे कोले नहीं आए, तो रोई के दूरों ही खड़े, तो बहुत औखा जी ये टाइम अपने मदर फादर लिए, मेरे तो स्पैशली फादर साहब भी मेरे पहले बहुत ज़्यादा बीमार हो गए सी, मसा उठे सी, सैट होए ने, तो देखो कृपा बाबे की ठीक होने तो बाद ही मेरा वीज़ा लग गया। हाँ, मेरे मामा जी तो मामा मामी ये दूजे मामा जी ने मेरे, तो मामी जी भी बहुत इमोशनल होए ने, तो की दसीए तुहानू बहुत ज़्यादा, मतलब खुशी भी सी, एक मतलब इमोशनल जहा भी सीगा। दैन मैं मेरे फादर साहब मैंने हौसला देंदे भी तू घबराई ना, टेंशन ना ले, मैंने कुछ नहीं हुंदा, थोड़ी मेहनत कर बस। सो मैं इन्हों का दिना कदे नहीं दे सकता, भुल सकता, तो जो इन्होंने मेरे लिए किया, तो बस मेरे हंझू मैं बड़ी मुश्किल ना रोक के अपने इमोशनस नू, तो बहुत ज़्यादा मुश्किल सी मेरे लिए, बहुत ज़्यादा। तो मेरे ब्रदर जिहड़ा मेरे नाल हमेशा खड़िया, हमेशा खड़ा रहा है, तो खड़ा रहूगा भाई साडा, ना साड़ी भाभी जी, तो चलो हसमुख भाभी है साड़ी, बहुत वधिया साडे भाभी जी, तो बहुत इन्हां दोनों वालों सानू बहुत ज़्यादा प्यार मिलता, बहुत करते मेरा, तो मेरे फादर मदर सब का करते हैं। तो एक साड़ी भैन छोटी मेरी दीदी, ठीक है, तो बेचारी ये भी रोंदी, बहुत ज़्यादा रोई बेचारी मेरे लिए, मैं एक्सप्रैस नहीं कर सकता भी इन्ना मेरे लिए इन्ना ज़्यादा क्रूशल टाइम से, यह इमोशनल टाइम से बहुत ज़्यादा। तो मैं आई होप तुम समझ सकते होंगे, बड़ा ज़्यादा इमोशनल सीगा सारा कुछ, तो एक परिवार को छड़ के जाना है ना, बट कहते होंगे जो इतने सब कुछ सही हो गया तो कहनों छड़ के जाइए, मेरे मदर रस्म जो इन्होंने पूरी कर रहे हैं, मिठा मूँह करके दही दल। फादर साहब की वारी आ गई, फादर साहब ने अपना किया, बहुत ज़्यादा बेचारे टेंशन च सी, भेजता रहे है ये मेरे मासी जी, इन्होंने भी मेरा बहुत सपोर्ट किया, हर हमेशा माड़े टाइम के चंगे टाइम से हमेशा साढ़े नाल खड़े है, तो मैं तो आप धन्यवाद इन्हों का करदा दिलों। ये साढ़े नेबर्स बहुत सपोर्ट है इन्हों की भी सानू सारे की, भी साढ़े नेबर्स ने, तो बहुत चंगे सारे वधिया ने, बहुत ज़्यादा सपोर्ट करते सानू हमेशा। तो साढ़े मामी जी है, मेरी मामी जी जिदा थोड़ा मैं पहला दस्या सी,
ਬਹੁਤ ਖੁਸ਼ੀ ਹੁੰਦੀ ਜਦੋਂ ਇੱਦਾਂ ਸਾਰੇ ਆ ਦੂਜੀ ਮਾਮੀ ਮੇਰੇ ਬੜੇ ਮਾਮੀ ਆ ਉਹ ਛੋਟੇ ਮਾਮੀ ਸੀਗੇ ਅਤੇ ਇਹਨਾਂ ਨੇ ਆਪਣੀਆਂ ਰਸਮਾਂ ਪੂਰੀਆਂ ਕੀਤੀਆਂ ਅਤੇ ਹੁਣ ਚਲੋ ਜੀ ਆਪਾਂ ਚੱਲਦੇ ਹਾਂ ਘਰੋਂ ਹੁਣ ਵਿਦਾ ਹੋਣ ਦੀ ਵਾਰੀ ਹੈ ਅਤੇ ਟੇਚੀ ਚੱਕ ਲਏ ਆਪਾਂ ਦੈਨ ਹੁਣ ਗੱਡੀ ਦੇ ਵਿੱਚ ਰੱਖਾਂਗੇ ਸਾਰਾ ਕੁਛ ਸਮਾਨ ਸਮੂਨ ਅਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ ਸਾਰਾ ਆ ਦੇਖੋ ਚੱਲੇ ਹਾਂ ਜੀ ਆਪਣੇ ਘਰ ਨੂੰ ਛੱਡ ਕੇ ਜਿੱਥੇ ਖੇਲੇ ਬਚਪਨ 'ਚ ਅਤੇ ਉਸ ਘਰ ਨੂੰ ਅਜੇ ਛੱਡਣ ਲੱਗੇ ਹਾਂ ਸਿਰਫ ਕਨੇਡਾ ਦੇ ਕਨੇਡਾ ਕਰਕੇ ਅਤੇ ਸੈਟਲ ਹੋਣ ਕਰਕੇ ਆਪਣਾ ਫਿਊਚਰ ਸੈੱਟ ਕਰਨ ਲਈ ਸਿਰਫ ਜਾ ਰਹੇ ਹਾਂ ਜੇ ਕਿਤੇ ਇੰਡੀਆ 'ਚ ਸਾਨੂੰ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਕੰਮ ਛੱਡਦੇ ਸੋ ਸਾਡਾ ਮਿੱਤਰ ਮੇਰਾ ਨੇਬਰ ਸ਼ੁਰੂ ਤੋਂ ਅਸੀਂ ਬਚਪਨ ਤੋਂ ਇਕੱਠੇ ਖੇਲੇ ਹਾਂ ਇਹ ਵੀ ਮੇਰਾ ਦੋਸਤ ਨੇਬਰ ਸਾਡਾ ਬਹੁਤ ਇਕੱਠੇ ਕ੍ਰਿਕਟ ਬੈਟ ਬੋਲ ਬੰਟੇ ਬੁੰਟੇ ਸਭ ਇੱਥੇ ਹੀ ਖੇਲੇ ਆ ਇਕੱਠੇ ਅਤੇ ਹੁਣ ਛੱਡ ਕੇ ਜਾ ਰਹੇ ਹਾਂ ਸਭ ਨੂੰ ਠੀਕ ਆ ਨਹੀਂ ਸੋ ਅਲਵਿਦਾ ਕਰਦੇ ਹਾਂ ਇਸ ਘਰ ਨੂੰ ਪਤਾ ਨਹੀਂ ਹੁਣ ਕਦ ਚੱਲ ਜੇ ਪਾਉਣੇ ਆਪਾਂ ਇੱਥੇ ਦੁਬਾਰਾ ਮਾਰੇ ਸੁੱਖ ਰੱਖਣ ਬਸ ਸਭ ਕੁਝ ਠੀਕ ਰਹੇ ਤਾਂ ਦੁਬਾਰਾ ਛੇਤੀ ਮੁੜਾਂਗੇ ਅਤੇ ਚਲੋ ਜੀ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ ਅਤੇ ਮਿਲ ਲਈਏ ਵੀ ਮੇਰੇ ਸਾਹਮਣੇ ਆਂਟੀ ਜੀ ਸਾਡੇ ਸਾਹਮਣੇ ਬਿਲਕੁਲ ਰਹਿੰਦੇ ਨੇ ਬਹੁਤ ਜ਼ਿਆਦਾ ਸਪੋਰਟ ਕਰਦੇ ਸਾਨੂੰ ਸਾਰੇ ਸਾਡਾ ਜਿੰਨਾ ਵੀ ਰਿਲੇਟਿਵਸ ਨੇ ਸਾਡੇ ਜਿੰਨੇ ਵੀ ਨੇਬਰਸ ਨੇ ਸਾਡੇ ਸਭ ਨੇ ਬਹੁਤ ਸਪੋਰਟ ਕੀਤਾ ਸਾਨੂੰ ਹਮੇਸ਼ਾ ਅਤੇ ਅਸੀਂ ਵੀ ਪੂਰਾ ਹਮੇਸ਼ਾ ਹਰ ਇੱਕ ਦੇ ਨਾਲ ਖੜ੍ਹੇ ਹਾਂ ਥੋਕ ਕੇ ਖੜ੍ਹਾਂਗੇ ਲਓ ਜੀ ਚੱਲਦੇ ਹਾਂ ਅਤੇ ਬਾਕੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਕੋਈ ਦੋਸਤੋ ਬਾਕੀ ਤੁਹਾਨੂੰ ਮੈਂ ਅੱਗੇ ਜਾ ਕੇ ਬਹੁਤ ਜ਼ਿਆਦਾ ਇਨਫੋਰਮੇਟਿਵ ਗੱਲਾਂ ਦੱਸਣਾ ਅਤੇ ਆਉਣ ਵਾਲੀ ਅੱਗੇ ਜਿਹੜੀ ਵੀਡੀਓ ਹੋਊਗੀ ਉਹ ਇਮੀਗ੍ਰੇਸ਼ਨ ਨੂੰ ਲੈ ਕੇ ਹੋਊਗੀ ਵੀ ਇਮੀਗ੍ਰੇਸ਼ਨ ਦੇ ਵਿੱਚ ਮੈਨੂੰ ਕੀ ਕੁਛ ਪੁੱਛਿਆ ਕੀ ਕੁਛ ਨਹੀਂ ਪੁੱਛਿਆ ਉਹ ਸਾਰਾ ਕੁਛ ਤੁਹਾਨੂੰ ਮੈਂ ਕਲੀਅਰ ਕਰੂੰਗਾ ਠੀਕ ਹੈ ਜੀ ਅਤੇ ਆਪਾਂ ਦੋ ਗੱਡੀਆਂ ਲੈ ਕੇ ਜਾ ਰਹੇ ਸੀ ਬਿਕੋਜ਼ ਦਿੱਲੀ ਦੇ ਵਿੱਚ ਥੋੜ੍ਹੇ ਰਿਸਟ੍ਰਿਕਸ਼ਨਸ ਜ਼ਿਆਦਾ ਸੀਗੀਆਂ ਤਾਂ ਕਰਕੇ ਵੀ ਚਾਰ ਚਾਰ ਮੈਂਬਰ ਹੀ ਹੋਣੇ ਚਾਹੀਦੇ ਨੇ ਚਾਰ ਦੂਸਰੀ ਗੱਡੀ 'ਚ ਚਾਰ ਇਧਰਲੀ ਗੱਡੀ 'ਚ ਚਾਰ ਅਸੀਂ ਫੈਮਿਲੀ ਮੈਂਬਰ ਹੋ ਗਏ ਚਾਰ ਮੇਰੇ ਮਾਮਾ ਜੀ ਨੇ ਹੋ ਗਏ ਅਤੇ ਮੇਰੀ ਮਾਸੀ ਅਸੀਂ ਇਹੀ ਜਣੇ ਸੀਗੇ ਅਤੇ ਬਸ ਇਸ ਤੋਂ ਇਲਾਵਾ ਤਾਂ ਬਹੁਤ ਕੁਛ ਨਹੀਂ ਦੈਨ ਹੁਣ ਜਾ ਰਹੇ ਹਾਂ ਅਸੀਂ ਫਾਈਨਲੀ ਤੁਰ ਰਹੇ ਹਾਂ ਚਲੋ ਜੀ ਬੈਠੀਏ ਗੱਡੀ ਦੇ ਵਿੱਚ ਅਤੇ ਹੁਣ ਉੱਧਰ ਜਾਣਾ ਬਹੁਤ ਜ਼ਰੂਰੀ ਹੈ ਸਾਡਾ ਛੱਡ ਕੇ ਵੀ ਬਹੁਤ ਦਿਲ ਤਾਂ ਨਹੀਂ ਕਰਦਾ ਪਰ ਛੱਡ ਕੇ ਜਾਣਾ ਵੀ ਬਹੁਤ ਔਖਾ ਸੀ ਅਤੇ ਚਲੋ ਚੱਲਦੇ ਹਾਂ ਜੀ ਹੁਣ ਲੈ ਕੇ ਰੱਬ ਦਾ ਨਾਂ ਜੈਕਾਰਾ ਲਾ ਤਾ ਆਪਾਂ ਵੀਰ ਨੇ ਜੈਕਾਰਾ ਲਾ ਤਾ ਜੀ ਚਲੋ ਟਾਟਾ ਬਾਏ ਬਾਏ ਜੀ ਮਿਲਦੇ ਹਾਂ ਤੁਹਾਨੂੰ ਘਰਦਿਆਂ ਨੂੰ ਕਹਿ ਤਾ ਆਪਾਂ ਅਤੇ ਨਿਕਲ ਗਈ ਗੱਡੀ ਕੈਨੇਡਾ ਨੂੰ ਅਤੇ ਆ ਮਾਮਾ ਜੀ ਸਾਡੇ ਗੱਡੀ ਮੇਰੀ ਸਾਡੇ ਵੱਲ ਲੈ ਕੇ ਜਾ ਰਹੇ ਨੇ ਸੋ ਅਸੀਂ ਉਹਨਾਂ ਦੀ ਗੱਡੀ 'ਚ ਬਹਿ ਕੇ ਆਏ ਸੀ ਲਓ ਜੀ ਆ ਗਏ ਸਾਡੇ ਹਰਪ੍ਰੀਤ ਭਾਅ ਜੀ ਜਿਹੜੇ ਕਿ ਬਹੁਤ ਹੀ ਵਧੀਆ ਕੰਸਲਟੈਂਟ ਨੇ ਜੇ ਕਿਸੇ ਨੂੰ ਕੋਈ ਸਪਾਊਸ ਦੀ ਫਾਈਲ ਹੋ ਗਈ ਵੈਸਟਰ ਸਪੈਸ਼ਲਿਸਟ ਫੋਰ ਵੈਸਟਰ ਵੀਜ਼ਾ ਸਪਾਊਸ ਵੀਜ਼ਾ ਐਂਡ ਸਟੱਡੀ ਪਰਮਿਟ ਦੇ ਬਹੁਤ ਜ਼ਿਆਦਾ ਇਹ ਸਪੈਸ਼ਲਿਸਟ ਨੇ ਬਹੁਤ ਹੀ ਨਾਈਸ ਪਰਸਨ ਨੇ ਮਤਲਬ ਮੈਂ ਮੇਰਾ ਖੁਦ ਦਾ ਪਰਸਨਲ ਐਕਸਪੀਰੀਅੰਸ ਆ ਦੇਖੋ ਤੁਸੀਂ ਇਹ ਜੇ ਬੰਦੇ ਨੇ ਦੇਖੋ ਮੈਨੂੰ ਖੁਦ ਛੱਡਣ ਵਾਸਤੇ ਜਦੋਂ ਮੈਂ ਜਾ ਰਿਹਾ ਸੀ ਤਾਂ ਮਿਲਣ ਸਪੈਸ਼ਲ ਆਏ ਨਹੀਂ ਅਗਲਾ ਕੰਸਲਟੈਂਟ ਕਹਿੰਦਾ ਅਸੀਂ ਕੀ ਲੈਣਾ ਦੇਣਾ ਇਹ ਭਾਅ ਜੀ ਨੇ ਭਰਾਵਾਂ ਤੋਂ ਵੱਧ ਰੱਖਿਆ ਸੋ ਬਹੁਤ ਚੰਗਾ ਲੱਗਦਾ ਜਦੋਂ ਇੱਦਾਂ ਦੇ ਬੰਦੇ ਸਾਨੂੰ ਟੱਕਰਦੇ ਨਹੀਂ ਆਪਾਂ ਦੇਖਦੇ ਹਾਂ ਏਜੰਟਾਂ ਦਾ ਹਾਲ ਕੀ ਆ ਠੀਕ ਹੈ ਨਾ ਜੀ ਤਾਂ ਇਹਨਾਂ ਨੇ ਆਪਾਂ ਨੂੰ ਫੈਮਿਲੀ ਦੀ ਤਰ੍ਹਾਂ ਟ੍ਰੀਟ ਕੀਤਾ ਸੋ ਅੱਗੇ ਰਸਤੇ ਜਾ ਰਹੇ ਹਾਂ ਅਤੇ ਫਟਾਫਟ ਦੇਖਦੇ ਹਾਂ ਅੱਗੇ ਅਗਲਾ ਸਟੋਪੇਜ ਕਿੱਥੇ ਬਣਦਾ ਆਪਣਾ ਅਤੇ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ ਅਤੇ ਵੈਸੇ ਮੈਂ ਸਾਰਿਆਂ ਨੂੰ ਇਹੀ ਗੱਲ ਕਹੂੰਗਾ ਵੀ ਆਪਣੇ ਜਿਹੜਾ ਟਾਈਮ ਜਿਹੜਾ ਤੁਸੀਂ ਨਾ ਕੋਸ਼ਿਸ਼ ਕਰੋ 2 ਘੰਟੇ ਪਹਿਲਾਂ ਪਹੁੰਚਣਾ ਅਤੇ ਆਪਣਾ ਫਸਟ ਸਟੋਪ ਲੱਗਿਆ ਸੀ ਹਰਿਆਣਾ ਅਤੇ ਆਪਾਂ ਪਲੇਨ ਜਿਹਾ ਬਣਿਆ ਹੋਇਆ ਸੀ ਬੜਾ ਸੋਹਣਾ ਲੱਗ ਰਿਹਾ ਸੀ ਮੈਂ ਕਿਹਾ ਚਲੋ ਰੋਕਦੇ ਹਾਂ ਅਤੇ ਇੱਥੇ ਸਾਡੇ ਮਿੱਤਰ ਸੀਗੇ ਜਿਹੜੇ ਸਪਾਊਸ ਓਪਨ ਵਰਕ ਪਰਮਿਟ ਵਾਲੇ ਨੇ ਉਹਨਾਂ ਨੇ ਸਪੈਸ਼ਲ ਸਾਡੇ ਲਈ ਇੱਕ ਟ੍ਰੀਟ ਰੱਖੀ ਸੀ ਮੈਂ ਉਹਨਾਂ ਦਾ ਤੁਹਾਨੂੰ ਦੱਸ ਵੀ ਦਿੰਦਾ ਹਰਿਆਣੇ ਤੋਂ ਨੇ ਵੀਰ ਤੋਂ ਨੇ ਪਨੀਰ ਦੇ ਪਕੌੜੇ ਤਿਆਰ ਕਰੇ ਹੋਏ ਸੀ ਨਾਲ ਕੌਫੀ ਸੀਗੀ ਬਹੁਤ ਹੀ ਨਾਈਸ ਬੰਦੇ ਸੀਗੇ ਸਾਡਾ ਵੀਰ ਸਿਮਾ ਅਤੇ ਨਾਲ ਜਸਪ੍ਰੀਤ ਸਿੰਘ ਅਤੇ ਪਕੌੜੇ ਅਸੀਂ ਖਾ ਕੇ ਅਸੀਂ ਨਿਕਲ ਗਏ ਥੋੜ੍ਹੇ ਜਿਹੇ ਸਨੈਕਸ ਲਏ ਸੀਗੇ ਅਤੇ ਸਪੈਸ਼ਲੀ ਉਹਨਾਂ ਨੇ ਰੁਕਣ ਲਈ ਕਿਹਾ ਸੀ ਅਤੇ ਈਵਨਿੰਗ ਦਾ ਸਮਝ ਲਓ ਇੱਕ ਤਰ੍ਹਾਂ ਦਾ ਡਿਨਰ ਅਤੇ ਲੰਚ ਅਸੀਂ ਇਕੱਠਾ ਕੀਤਾ ਸੈਕਿੰਡ ਸਟੋਪ ਲਾਇਆ ਸੀ ਮੰਨਤ ਦੇ ਢਾਬੇ 'ਤੇ ਅਤੇ ਮੰਨਤ ਦਾ ਢਾਬਾ ਵੀ ਚਲੋ ਵੈਸੇ ਬਹੁਤ ਵਧੀਆ ਸੀਗਾ ਰੋਟੀ ਪਾਣੀ ਸਭ ਕੁਝ ਵਧੀਆ ਸੀ ਬਟ ਪ੍ਰਾਈਸ ਆ ਜਿਹੜੇ ਬਹੁਤ ਅੱਪ ਸੀਗੇ ਅਤੇ ਵਧੀਆ ਲੱਗਿਆ ਚਲੋ ਠੀਕ ਹੈ ਇਸ ਟਾਈਮ ਪ੍ਰਾਈਸ ਨਹੀਂ ਦੇਖਣਾ ਚਾਹੀਦਾ ਅਤੇ ਹਾਂਜੀ ਦੋਸਤੋ ਸਾਡਾ ਜਿਹੜਾ ਰੋਟੀ ਪਾਣੀ ਦਾ ਟਾਈਮ ਆ ਗਿਆ ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਰੋਟੀ ਪਾਣੀ ਮਿਲ ਕੇ ਖਾ ਲਈਏ ਪਹਿਲਾਂ ਫਿਰ ਤੁਹਾਨੂੰ ਦੱਸਦੇ ਹਾਂ ਅੱਗੇ ਅਤੇ ਬਾਕੀ ਤੁਹਾਨੂੰ ਦੱਸਦੇ ਹਾਂ ਹੁਣ ਸਾਡੇ ਨਾਲ ਕੌਣ ਕੌਣ ਆਇਆ ਹੋਇਆ ਇੱਕ ਵਾਰ ਦੁਬਾਰਾ ਫਿਰ ਮਿਲਾ ਦਿੰਦੇ ਹਾਂ ਸਭ ਤੋਂ ਪਹਿਲਾਂ ਜੀ ਮੇਰੇ ਮਾਸੀ ਦਾ ਬੇਟਾ ਰੋਮੀ ਵੀਰ ਦੈਨ ਸਾਡਾ ਨੂਰ ਸਾਡਾ ਮੇਪੀਤ ਸਭ ਤੋਂ ਸ਼ਰਾਰਤੀ ਭਾਬੀ ਜੀ ਅਤੇ ਮੇਰਾ ਵੀਰ ਜਸਪ੍ਰੀਤ ਸਿੰਘ ਹੈਪੀ ਵੀਰਾ ਇਹ ਅਸੀਂ ਬਸ ਆਹੀ ਸਾਡੀ ਅੱਗੇ ਭਰਾਵਾਂ ਦੀ ਜੋੜੀ ਆ
ਜਿਨ੍ਹਾਂ ਨੇ ਹਮੇਸ਼ਾ ਸਾਡਾ ਸਾਥ ਦਿੱਤਾ ਹਰ ਚੰਗੇ ਮਾੜੇ ਟਾਈਮ 'ਚ, ਅਤੇ ਜੇ ਮੈਨੂੰ ਕਦੇ ਲੋੜ ਪਈ ਮੇਰੀ ਸੇਵਾ ਦੀ ਇਹਨਾਂ ਨੂੰ, ਤਾਂ ਆਪਾਂ ਆਪਣੀ ਜਾਨ ਦੇ ਕੇ ਇਹਨਾਂ ਦੀ ਪੂਰਾ ਇਹਨਾਂ ਨਾਲ ਸਪੋਰਟ ਕਰਾਂਗੇ। ਅਤੇ ਲਓ ਜੀ ਹੁਣ ਆਪਾਂ ਹੋ ਗਏ ਥੋੜ੍ਹੇ ਲੇਟ, ਟ੍ਰੈਫਿਕ ਬਹੁਤ ਸੀ, ਸੋ ਮੈਂ ਦੁਬਾਰਾ ਸਾਰਿਆਂ ਨੂੰ ਦੱਸ ਰਿਹਾ ਕੋਸ਼ਿਸ਼ ਕਰਿਓ, ਕਿਉਂਕਿ ਦਿੱਲੀ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ, ਭੀੜ ਨਾ ਆਪਣਾ ਮਤਲਬ ਕੋਸ਼ਿਸ਼ ਕਰੋ 2 ਘੰਟੇ ਪਹਿਲਾਂ ਪਹੁੰਚਣਾ ਹੀ ਪਹੁੰਚਣਾ ਘਰੋਂ, ਚਾਹੇ 2 ਘੰਟੇ ਪਹਿਲਾਂ ਚੱਲ ਜਾਇਓ, ਕਿਉਂਕਿ ਮੇਰੀ ਟਾਈਮ ਕੀ ਹੋਇਆ ਸੀ 8 ਤੋਂ 9 ਦਾ ਕੋਵਿਡ ਟੈਸਟ ਕਰਾਉਣਾ ਸੀ, ਮੈਂ 9:30 ਏਅਰਪੋਰਟ 'ਤੇ ਪਹੁੰਚਿਆ ਸੀ, ਨਾਓ ਦਾ ਟਾਈਮ ਇਜ਼ ਪਾਰਕਿੰਗ ਟਾਈਮ। ਅਤੇ ਹੁਣ ਮੈਂ ਤੁਹਾਨੂੰ ਦੱਸਦਾ, ਬਹੁਤ ਜਾਣਿਆਂ ਨੂੰ ਪਤਾ ਨਹੀਂ ਲੱਗਦਾ, ਇੱਦਾਂ ਪਾਰਕਿੰਗ 'ਚ ਐਂਟਰ ਹੋਣਾ, ਤੁਸੀਂ ਐਂਟਰ ਹੁੰਦੇ ਸਾਰੇ ਦੇਖੋ ਸੈਕਿੰਡ ਫਲੋਰ ਆ ਜਾਂਦਾ, ਉਹ ਬਿਲਕੁਲ ਸਾਹਮਣੇ ਦੇਖੋ ਤੁਸੀਂ, ਇਹ ਆਹ ਦੇਖੋ ਜਿੱਥੇ ਆਹ ਜਿੱਥੇ ਗੱਡੀ ਖੜੀ ਨਾ, ਸਵਿਫਟ ਗੱਡੀ ਖੜੀ ਜਿੱਥੇ ਮੈਂ ਮੁੜਿਆ, ਉਹਦੇ ਸਾਹਮਣੇ ਬਿਲਕੁਲ ਕਰੋਨਾ ਟੈਸਟ ਵਾਲੇ ਬੈਠੇ ਸੀਗੇ। ਅਤੇ ਆਹ ਦੇਖੋ ਮੈਂ ਆਪਣੀ ਗੱਡੀ 'ਚ ਆ ਗਿਆ ਸੀਗਾ, ਗੱਡੀ 'ਚ ਮੇਰਾ ਕਰੋਨਾ ਟੈਸਟ ਕਰਕੇ ਗਿਆ, ਕਰੋਨਾ ਟੈਸਟ ਕਰਕੇ 15 ਤੋਂ 20 ਮਿੰਟ ਮੈਨੂੰ ਲੱਗੇ ਨੇ, ਅਤੇ 15 ਤੋਂ 20 ਮਿੰਟ ਦੇ ਵਿੱਚ ਮੇਰੀ ਨੈਗੇਟਿਵ ਰਿਪੋਰਟ ਆ ਗਈ ਸੀ, ਅਤੇ ਮੈਨੂੰ ਉਹ ਇੱਕ ਕਰਕੇ ਇੱਕ ਚਿੱਟ ਦੇ ਦਿੱਤੀ ਸੀ ਉਹਨਾਂ ਨੇ, ਉਹ ਤੋਂ ਮੈਂ ਚਿੱਟ ਵੀ ਦਿਖਾਉਂਦਾ। ਅਤੇ ਮਤਲਬ ਗੱਡੀ ਦੇ ਵਿੱਚ ਬੈਠੇ ਰਹੋ, ਤੁਸੀਂ ਵੀ ਕੋਸ਼ਿਸ਼ ਕਰੋ ਵੀ ਆਲੇ ਦੁਆਲੇ ਨਾ ਫਿਰੋ, ਕਿਉਂਕਿ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਕੈਨੇਡਾ ਜਾ ਕੇ ਵੀ ਤੁਹਾਡਾ ਟੈਸਟ ਹੋਣਾ ਹੈ, ਠੀਕ ਹੈ ਨਾ। ਸੋ ਕੋਸ਼ਿਸ਼ ਕਰੋ ਵੀ ਜਿੰਨਾ ਵੀ ਡਿਸਟੈਂਸ ਰੱਖ ਸਕਦੇ ਹੋ ਤਾਂ ਜ਼ਿਆਦਾ ਬੈਟਰ ਆ। ਆਪਣਾ ਗਰਮ ਪਾਣੀ ਜ਼ਰੂਰ ਪੀਓ ਸਾਰੇ, ਕਿਉਂਕਿ ਮੈਂ ਦੇਖਦਾ ਜ਼ਿਆਦਾਤਰ ਪੋਜ਼ਿਟਿਵ ਆ ਰਿਹਾ ਹੋਰ ਵੀ ਬੰਦੇ। ਆਹ ਦੇਖੋ ਤੁਸੀਂ ਦੇਖ ਸਕਦੇ ਹੋ, ਇੱਦਾਂ ਦੀ ਚਿੱਟ ਮਿਲੂਗੀ ਤੁਹਾਨੂੰ, ਅਤੇ 15 ਕੁ ਮਿੰਟ ਬਾਅਦ ਤੁਹਾਨੂੰ ਰਿਪੋਰਟ ਆ ਜਾਣੀ। ਅਤੇ ਕੋਸ਼ਿਸ਼ ਕਰਿਓ ਸਾਰੇ, ਇੱਕ ਗੱਲ ਸਪੈਸ਼ਲੀ ਤੁਹਾਡੇ ਸਾਰਿਆਂ ਵਾਸਤੇ ਹੈ, ਕਈ ਬੰਦੇ ਕੀ ਕਰਦੇ ਉਹ ਲਾਈਨਾਂ 'ਚ ਲਾ ਕੇ ਕਰੋਨਾ ਰਿਪੋਰਟ ਇਕੱਠੀਆਂ ਕਰਨ ਲੱਗ ਜਾਂਦੇ ਨੇ, ਠੀਕ ਹੈ ਨਾ। ਉਹ ਤੁਸੀਂ ਕਰੋਨਾ ਦੀ ਰਿਪੋਰਟ ਲੈਣ ਨਹੀਂ ਜਾਣਾ ਬਿਲਕੁਲ ਵੀ ਨੈਗੇਟਿਵ ਅਜੇ। ਆਹ ਦੇਖੋ ਤੁਸੀਂ ਜੇ ਉਹ ਸਿੱਧਾ ਆ ਰਹੇ ਹੋ ਤਾਂ ਤੁਰ ਕੇ ਆਉਣਾ, ਤਾਂ ਇੱਧਰ ਨੂੰ ਆਉਣਾ ਲਿਫਟ ਰਾਹੀਂ ਥੱਲੇ ਆ ਜਾਣਾ, ਅਤੇ ਤੁਸੀਂ ਕੀ ਕਰਨਾ ਹੈ ਸਿੱਧੇ ਹੀ ਜਾਣਾ ਵਟਸਐਪ 'ਤੇ, ਬੋਰਡਿੰਗ ਪਾਸ ਟਾਈਮ ਉਹ ਦਿਖਾ ਦੇਣੀ, ਠੀਕ ਹੈ ਜੀ। ਅਤੇ ਵੀ ਹਾਂ ਬੋਰਡਿੰਗ ਪਾਸ ਟਾਈਮ ਤੁਹਾਡੀ ਉਹ ਨੈਗੇਟਿਵ ਰਿਪੋਰਟ ਚੈੱਕ ਕਰਨੀ, ਉਸ ਤੋਂ ਬਾਅਦ ਕਿਸੇ ਨੇ ਚੈੱਕ ਨਹੀਂ ਕਰਨੀ ਤੁਹਾਡੀ ਰਿਪੋਰਟ। ਸੋ ਕੋਸ਼ਿਸ਼ ਕਰੋ ਵਟਸਐਪ 'ਤੇ ਆ ਜਾਣੀ, ਵਟਸਐਪ ਤੋਂ ਹੀ ਸਾਰਿਆਂ ਨੂੰ ਦਿਖਾ ਦਿਓ ਬਸ, ਹੋਰ ਕਿਸੇ ਨੂੰ ਕੁਛ ਦਿਖਾਉਣ ਲੈ ਕੇ ਜਾਣ ਦੀ ਲੋੜ ਨਹੀਂ ਹੈਗੀ। ਸੋ ਹੁਣ ਵੇਟਿੰਗ ਹੋ ਰਹੀ ਹੈ, ਬਸ ਜਾਣ ਦੀ ਵਾਰੀ ਹੈ, ਅਤੇ ਘਰਦਿਆਂ ਨੂੰ ਮਿਲ ਲਈ ਹੈ ਲਾਸਟ ਟਾਈਮ ਹੁਣ। ਅਤੇ ਮੰਮੀ ਮੇਰੀ ਬਹੁਤ ਵਿਚਾਰੀ ਰੋਈ, ਮੈਂ ਦੱਸ ਨਹੀਂ ਸਕਦਾ ਮਾਤਾ ਦਾ ਹਾਲ ਆਪਣੀ ਦਾ। ਮਾਂ ਤਾਂ ਮਾਂ ਹੁੰਦੀ ਹੈ, ਜੋ ਮਰਜ਼ੀ ਹੈ, ਵਿਚਾਰੀ ਨੇ ਬਹੁਤ ਔਖਾ ਹੋ ਕੇ ਤੋਰਿਆ ਮੈਨੂੰ, ਮਤਲਬ ਰੋ ਰੋ ਪੂਰਾ ਹਾਲ ਕਰਿਆ ਹੋਇਆ ਸੀ ਦੋਸਤੋ। ਜ਼ਰੂਰ ਮਨ ਕੈੜਾ ਕਰਕੇ ਗਿਆ ਮੈਂ ਵੀ, ਪਰ ਮੈਂ ਦੱਸ ਨਹੀਂ ਸਕਦਾ ਮੈਂ ਕਿੰਨਾ, ਮਤਲਬ ਮੈਂ ਆਪਣੇ ਆਪ ਨੂੰ ਰੋਕਿਆ ਹੋਇਆ ਸੀ ਬਸ। ਅਤੇ ਮੈਨੂੰ ਪਤਾ ਵੀ ਮੈਂ ਕਿਵੇਂ ਆਪਣੀ ਮਾਂ ਨੂੰ ਤੋਰਿਆ ਇੱਥੋਂ, ਆਪਣੀ ਮਾਂ ਦੇ ਕੋਲੋਂ ਬਹੁਤ ਜ਼ਿਆਦਾ ਰੋ ਰਹੀ ਸੀ ਮਾਤਾ ਮੇਰੀ ਵਿਚਾਰੀ, ਤਰ ਸਾਰਿਆਂ ਦੀ ਯਾਰ, ਮੈਨੂੰ ਕੀ ਕਰਾਂ ਮੈਂ, ਮਜਬੂਰੀਆਂ ਜੇ ਸਾਡੇ ਚੰਗੇ ਇੱਥੇ ਸਰਕਾਰਾਂ ਚੰਗੀਆਂ ਹੁੰਦੀਆਂ ਤਾਂ ਕਾਹਨੂੰ ਜਾਂਦੇ ਬਾਈ ਛੱਡ ਕੇ ਮਾਂ ਬਾਪ ਨੂੰ। ਬਾਕੀ ਮਾਂ ਨੂੰ ਕਹਿ ਕੇ ਆਇਆ ਬਾਈ ਟੈਨਸ਼ਨ ਨਾ ਲਏ, ਜਿੰਨੇ ਦੁੱਖ ਸੀਗੇ ਸਾਰੇ ਦੂਰ ਕਰ ਦੇਣੇ ਆ, ਅਤੇ ਕੋਈ ਗੱਲ ਨਹੀਂ, ਹੌਂਸਲਾ ਦਿੱਤਾ ਸਾਰਿਆਂ ਨੇ, ਫਾਦਰ ਸਾਹਿਬ ਨੇ ਹੌਂਸਲਾ ਦਿੱਤਾ, ਅਤੇ ਫਾਦਰ ਸਾਹਿਬ ਨੇ ਵੀ ਜਾਣ ਲੱਗੇ ਕਹਿ ਦਿੱਤੀ ਭਾਈ ਪਿੱਛੇ ਧਿਆਨ ਰੱਖੀ, ਟੈਨਸ਼ਨ ਨਾ ਕਰੀ ਤੂੰ, ਆਪਣਾ ਪਰਿਵਾਰ ਉੱਥੇ ਦੇਖੋ, ਇੱਥੇ ਮੈਂ ਬੈਠਾ ਜਾਂਦਾ, ਬਾਪੂ ਨੂੰ ਮੇਰੀ ਮੰਮੀ ਵੱਲ ਕਹਿ ਕੇ ਮੇਰੇ ਕੋਲ ਉੱਥੋਂ, ਟੈਨਸ਼ਨ ਨਾ ਲਈ ਬਸ ਤੂੰ ਅੱਗੇ ਵਧ। ਆਹ ਗੱਲ ਕਹਿ ਕੇ ਮੇਰੇ ਬਾਪੂ ਨੂੰ ਤੋਰਿਆ, ਅਤੇ ਮੈਨੂੰ ਆਹ ਗੱਲ ਯਾਦ ਆ। ਤੁਸੀਂ ਵੀ ਦੋਸਤੋ ਇਹਨਾਂ ਦੀ ਮਿਹਨਤ ਦਾ ਮੁੱਲ ਪਾ ਲਿਓ, ਦੇਖੋ ਜਿਹੜੇ ਆਪਾਂ ਜਾ ਕੇ ਉੱਥੇ ਜਾ ਕੇ ਮੁੱਕਰ ਜਾਂਦੇ ਜਾਂ ਕੁਛ ਕਰਦੇ, ਇਹ ਚੀਜ਼ ਨਾ ਹੋਣ ਦਿਓ ਕਦੇ ਵੀ। ਸੋ ਮੈਂ ਦੇਖੋ ਹੁਣ ਤੁਹਾਨੂੰ ਦੱਸਿਆ ਸੀਗਾ ਮੈਨੂੰ ਪੋਰਟਰ ਲੈ ਕੇ ਗਿਆ ਸੀਗਾ, ਠੀਕ ਹੈ ਜੀ, ਅਤੇ ਇਹਨੇ ਮੈਨੂੰ ਸਾਰਾ ਕੁਛ ਸਮਝਾਇਆ, ਤਾਂ ਤੁਹਾਨੂੰ ਪੋਰਟਰ ਲੈ ਕੇ ਜਾਣ ਦੀ ਲੋੜ ਨਹੀਂ ਹੈਗੀ, ਬਿਕੋਜ਼ ਮੈਂ ਦੇਖਣਾ ਚਾਹੁੰਦਾ ਸੀ ਕੀ ਕੁਛ ਹੈ ਕੀ ਕੁਛ ਨਹੀਂ, ਕੁਛ ਨਵਾਂ ਸਿੱਖਣ ਨੂੰ ਮਿਲਦਾ ਤੁਹਾਨੂੰ, ਮੇਰੀ ਵੀਡੀਓ ਦੇਖ ਕੇ ਤੁਹਾਨੂੰ ਸਾਰਾ ਕੁਝ ਪਤਾ ਲੱਗਣਾ। ਸਿਰਫ ਪਾਸਪੋਰਟ ਅਤੇ ਟਿਕਟ ਇੱਥੇ ਚੈੱਕ ਕਰਨੀ ਹੈ, ਅਤੇ ਅੰਦਰ ਜਾਂਦੇ ਸਾਰੇ ਬੋਰਡਿੰਗ ਪਾਸ 'ਤੇ ਲਾਈਨ 'ਤੇ ਲੱਗਣਾ, ਕੋਈ ਨੈਗੇਟਿਵ ਰਿਪੋਰਟ ਦੇ ਮਗਰ ਨਹੀਂ ਪੈਣਾ, ਮੈਂ ਉੱਥੇ ਜਾ ਕੇ ਸਪੈਸ਼ਲ ਨੂੰ ਕਿਹਾ ਮੈਂ ਨੈਗੇਟਿਵ ਰਿਪੋਰਟ ਲੈ ਲਿਆ, ਇਹ ਕਹਿੰਦਾ ਕੋਈ ਲੋੜ ਨਹੀਂ ਹੈ ਜੀ, ਜਿੰਨੇ ਵੀ ਲੈ ਰਹੇ ਸਭ ਉੱਦਾਂ ਹੀ ਭੇਡ ਚਾਲ ਆ। ਸੋ ਬਾਕੀ ਸਹੀ ਗੱਲ ਆ ਉਹਦੀ, ਅਤੇ ਕਿਸੇ ਨੇ ਮੇਰਾ ਕੋਈ ਨੈਗੇਟਿਵ ਰਿਪੋਰਟ ਚੈੱਕ ਨਹੀਂ ਕਰੀ, ਸਿਰਫ ਬੋਰਡਿੰਗ ਪਾਸ ਟਾਈਮ ਮੇਰੇ ਤੋਂ ਉਹਨੇ ਕਿਹਾ ਸੀ ਕਿ ਆਪਣੀ ਨੈਗੇਟਿਵ ਰਿਪੋਰਟ ਦੇ ਦਿਓ ਅਤੇ ਪਾਸਪੋਰਟ ਦੇ ਦਿਓ, ਦੈਟਸ ਇਟ, ਹੋਰ ਮੇਰੇ ਤੋਂ ਕੁਛ ਨਹੀਂ ਮੰਗਿਆ। ਮੇਰੇ ਬੈਗੇਜ ਆ, ਬੈਗੇਜ ਦਾ ਵੀ ਤੁਹਾਨੂੰ ਸਾਰਿਆਂ ਨੂੰ ਇੱਕ ਹੁਣ ਇੱਕ ਇੱਕ ਗੱਲ ਕਲੀਅਰ ਕਰੂੰਗਾ ਵੀ ਤੁਸੀਂ ਬੈਗੇਜ ਨੂੰ ਕਿਵੇਂ ਕਿਵੇਂ ਕਰਨਾ, ਉਹ ਮੈਂ ਅਗਲੀ ਵੀਡੀਓ ਬਣਾਊਂਗਾ ਬੈਗੇਜ 'ਤੇ ਸਪੈਸ਼ਲੀ, ਉਹ ਵੀਡੀਓ ਜ਼ਰੂਰ ਦੇਖੋ। ਹਾਂਜੀ ਦੋਸਤੋ ਵੀ ਦੇਖੋ, ਹੁਣ ਮੈਂ ਸੈਕਿੰਡ ਫਲੋਰ 'ਤੇ ਆ ਗਿਆ ਸੀ ਦਿੱਲੀ, ਆਪਣੇ ਡਿਊਟੀ ਫਰੀ ਨਿਕਲ ਗਏ, ਇਮੀਗ੍ਰੇਸ਼ਨ ਮੇਰੀ ਸਾਰਾ ਕੁਛ ਹੋ ਗਿਆ ਸੀ, ਉਹ ਇਮੀਗ੍ਰੇਸ਼ਨ ਬਾਰੇ ਸਾਰੀ ਵੀਡੀਓ ਜਿਹੜੀ ਮੈਂ ਅਲੱਗ ਤੋਂ ਬਣਾਊਂਗਾ। ਖਾ ਪੀ ਕੇ ਆਪਣਾ ਨਾਲ ਦੀ ਨਾਲ ਫਟਾਫਟ ਕੋਸ਼ਿਸ਼ ਕਰੋ ਵੀ ਐਜ਼ ਸੂਨ ਐਜ਼ ਪੋਸੀਬਲ ਜਿੰਨੀ ਛੇਤੀ ਪਹਿਲਾਂ ਮਾੜਾ ਮੋਟਾ ਦੇਖਣਾ, ਘੁੰਮਣਾ, ਖਾਣਾ ਪੀਣਾ ਉਹ ਪਹਿਲਾਂ ਕਰਿਓ, ਅੱਧਾ ਤੋਂ ਇੱਕ ਘੰਟੇ ਤੋਂ ਲੈ ਕੇ 40 ਮਿੰਟ ਤੁਸੀਂ ਬਚਾਇਓ, ਕੋਸ਼ਿਸ਼ ਕਰਿਓ, ਕਿਉਂਕਿ ਕਈ ਵਾਰ ਗੇਟ ਨੰਬਰ ਚੇਂਜ ਹੋ ਜਾਂਦਾ, ਕਈ ਵਾਰ ਨਹੀਂ ਹੁੰਦਾ, ਹੈ ਨਾ। ਅਗਰ ਤਾਂ ਗੇਟ ਨੰਬਰ ਚੇਂਜ ਹੁੰਦਾ ਕਿ ਆਪਾਂ ਹੁਣ ਪਹਿਲੀ ਵਾਰ ਟਰੈਵਲ ਕਰ ਰਹੇ ਹਾਂ, ਆਪਾਂ ਹੋਰ ਕਿਤੇ ਇੱਧਰ ਆਲੇ ਦੁਆਲੇ ਘੁੰਮੀ ਜਾਈਏ ਅਤੇ ਉੱਥੇ ਆਪਣਾ ਹੈ ਨਾ ਮੁਸ਼ਕਿਲ ਹੋਵੇ। ਆਹ ਦੇਖੋ ਸਾਹਮਣੇ ਤੁਸੀਂ ਦੇਖ ਸਕਦੇ ਹੋ, ਮੈਂ ਸੈਕਿੰਡ ਫਲੋਰ 'ਤੇ ਗਿਆ ਸੀ ਆਪਣਾ ਰੋਟੀ ਪਾਣੀ, ਤੁਹਾਨੂੰ ਕਲੀਅਰ ਹੋ ਜਾਣਾ ਸਾਰਾ ਕੁਝ, ਡੋਂਟ ਵਰੀ, ਕਿਸੇ ਚੀਜ਼ ਦੀ ਤੁਹਾਨੂੰ ਵਰੀ ਕਰਨ ਦੀ ਲੋੜ ਨਹੀਂ ਹੈ, ਸਾਰਾ ਕੁਝ ਬੜੇ ਸਿੰਪਲ ਸੀਗਾ, ਬਹੁਤ ਹੀ ਈਜ਼ੀ ਅਤੇ ਸਮੂਥ ਹੋ ਗਿਆ। ਅਗਲੀ
ਮੈਨੂੰ ਦਿੱਲੀ ਇਮੀਗ੍ਰੇਸ਼ਨ 'ਤੇ ਕੋਈ ਕੁਐਸਚਨ ਨਹੀਂ ਪੁੱਟ ਕੀਤਾ। ਹਾਂ ਜਿਹੜੇ ਵਰਕ ਪਰਮਿਟ 'ਤੇ ਜਾਂ ਸਟੂਡੈਂਟ ਸੀਗੇ ਜਿਹੜੇ ਆ ਰਹੇ ਸੀਗੇ ਉਹਨਾਂ ਨੂੰ ਇਹੀ ਗੱਲਾਂ ਪੁੱਛਦੇ ਸੀ ਵੀ ਕਿੱਥੇ ਜਾਣਾ ਹੈ, ਕੀ ਕਰਨ ਜਾਣਾ ਹੈ, ਕਿਹੜਾ ਕੋਰਸ ਆ, ਕਿਹੜਾ ਕਾਲਜ ਆ। ਅਤੇ ਜਿਹੜੇ ਵਰਕ ਪਰਮਿਟ ਵਾਲੇ ਸੀ ਉਹਨਾਂ ਨੂੰ ਇਹੀ ਪੁੱਛਦੇ ਸੀ ਕਿ ਹਾਂਜੀ ਤੁਹਾਡੇ ਬਾਹਰ ਕੌਣ ਆ, ਤੁਸੀਂ ਆਪਣਾ ਇੰਪਲੋਇਮੈਂਟ ਲੈਟਰ ਦੇ ਦਿਓ, ਅਤੇ ਜੇ ਤੁਹਾਡੇ ਤੋਂ ਇੰਪਲੋਇਮੈਂਟ ਲੈਟਰ ਮੰਗਦੇ ਤਾਂ ਤੁਸੀਂ ਜ਼ਰੂਰ ਦੱਸ ਦਿਓ ਵੀ ਮੈਂ ਸਪਾਊਸ ਓਪਨ ਵਰਕ ਪਰਮਿਟ 'ਤੇ ਜਾ ਰਿਹਾ, ਨਾ ਕਿ ਵਰਕ ਪਰਮਿਟ 'ਤੇ ਦੂਸਰੇ 'ਤੇ ਜਿਹੜਾ ਆਪਾਂ ਸਟੱਡੀ ਪਰਮਿਟ ਤੋਂ ਬਾਅਦ ਮਿਲਦਾ। ਇਹ ਸਾਰਾ ਦੇਖੋ ਹੁਣ ਤੁਸੀਂ ਦੇਖ ਸਕਦੇ ਹੋ 1 ਤੋਂ 26 ਸੀਰੀਜ਼ ਦਿਖ ਰਹੀ ਹੈ ਨਾ, 26 ਪੂਰੇ ਟਰੈਕ ਮਤਲਬ ਪਲੇਨ ਦੇ ਸਾਰੇ ਟਰੈਕ ਨੇ। ਹਾਂ ਜਦੋਂ ਆਹ ਸੈਂਟਰ 'ਚ ਆਉਂਦੇ ਹਾਂ ਲੈਫਟ ਸਾਈਡ ਦੇਖੋ, ਲੈਫਟ ਸਾਈਡ ਹੈਗਾ 16, 17, 18, 19, 20। ਹਾਂ ਹੁਣ ਇਸ ਸਾਈਡ ਦੇਖੋਗੇ ਜਦੋਂ ਰਾਈਟ ਸਾਈਡ ਤਾਂ ਇੱਥੋਂ ਸ਼ੁਰੂ ਹੁੰਦਾ 15, 14, 13, 12, 11 ਅਤੇ ਇੱਦਾਂ, ਠੀਕ ਹੈ। ਮੇਰਾ 9B ਸੀ, ਮੈਂ ਇੱਧਰ ਜਾਣਾ ਸੀ ਬਟ ਮੈਂ ਸੋਚਿਆ ਮੇਰੇ ਕੋਲ 2 ਘੰਟੇ ਪਏ ਆ, ਦੈਨ ਮੈਂ ਦੂਸਰੀ ਸਾਈਡ ਜਾਣ ਦੀ ਸੋਚਿਆ ਵੀ ਮੈਂ ਕਿਹਾ ਚਲੋ 2 ਘੰਟੇ ਪਏ ਨੇ ਹਲੇ, ਥੋੜ੍ਹਾ ਜਿਹਾ ਦੂਸਰੀ ਸਾਈਡ ਦੇਖ ਕੇ ਅਤੇ ਮੈਂ ਆਪਣੇ ਗੇਟ 'ਤੇ ਆ ਕੇ ਬੈਠ ਗਿਆ ਅਤੇ ਬਾਅਦ 'ਚ। ਅਤੇ ਇੱਥੇ ਗਿਆ ਅਤੇ ਜਾਂਦੇ ਜਾਂਦੇ ਮੈਨੂੰ ਇੱਕ ਪਲੇਨ ਦਿਖਿਆ ਅਤੇ ਮੈਂ ਕਿਹਾ ਚਲੋ ਦੇਖ ਲਈਏ, ਫਸਟ ਟਾਈਮ ਦੇਖਣਾ ਤਾਂ ਤੁਹਾਨੂੰ ਵੀ ਦਿਖਾ ਦਿੰਦੇ ਹਾਂ। ਅਤੇ ਪਲੇਨ ਬਹੁਤ ਬੜੇ ਸੀਗੇ ਭਾਈ, ਬਹੁਤ ਵਧੀਆ ਸੀਗੇ। ਆ ਛੋਟੇ ਛੋਟੇ ਜਹਾਜ਼ ਵੀ ਬੈਠੇ ਖੜ੍ਹੇ ਸੀਗੇ, ਸਪਾਈਸ ਜੈੱਟ ਵਾਲੇ ਆਉਂਦੇ ਸੀਗੇ ਅਤੇ ਵੈਸਟ ਜੈੱਟ ਵਾਲੇ ਆਉਂਦੇ ਸੀ, ਪਤਾ ਨਹੀਂ, ਬਹੁਤ ਵਧੀਆ ਸੀ। ਅਤੇ ਅੰਦਰ ਖਾਣ ਪੀਣ ਨੂੰ ਅੰਦਰ ਵੀ ਮਿਲਦਾ ਜੇ ਤੁਸੀਂ ਕਿਸੇ ਨੇ ਮਤਲਬ ਉੱਪਰੋਂ ਨਹੀਂ ਖਾਣਾ ਕੋਰਟ 'ਚੋਂ, ਇੱਥੇ ਮਤਲਬ ਮਹਿੰਗਾ ਹੈ ਸਾਰਾ ਕੁਛ, ਇੰਨਾ ਪਤਾ। ਅਤੇ ਆ ਰੈਂਪ ਬਣੇ ਹੋਏ ਨੇ ਦੇਖੋ, 1, 17 ਤੁਹਾਨੂੰ ਮੈਂ ਜਿੱਦਾਂ ਦੱਸਿਆ ਸੀਗਾ ਉੱਥੇ 17, 18, 19, 20, 21, 22 ਇਹ ਪਰ ਦੂਸਰੀ ਸਾਈਡ ਨੂੰ ਲੈਫਟ ਸਾਈਡ, ਠੀਕ ਹੈ ਨਾ। ਯਾਦ ਰੱਖਿਓ ਜਿੱਥੇ ਬੁੱਤ ਬਣਿਆ ਹੋਇਆ ਬੁੱਤ ਤੋਂ ਸਟਾਰਟ ਹੁੰਦਾ ਹੈ, ਇੱਕ ਲੈਫਟ ਸਾਈਡ ਇੱਕ ਰਾਈਟ ਸਾਈਡ। ਤਾਂ ਮੈਂ ਘੁੰਮਣ ਵਾਸਤੇ ਚਲੇ ਗਿਆ ਸੀ, ਮੇਰਾ ਵੈਸੇ ਗੇਟ ਨੰਬਰ ਸੀ 9B, ਠੀਕ ਹੈ, ਬਟ ਉਹ ਮੇਰਾ ਬਾਅਦ 'ਚ ਚੇਂਜ ਹੋ ਗਿਆ ਸੀ। ਦੇਖੋ ਬੋਰਡਿੰਗ ਹੋਣ ਜਾ ਰਹੀ ਹੈ, ਇੱਦਾਂ ਲਾਈਨ 'ਚ ਖੜਾ ਦਿੰਦੇ ਨੇ ਉਹ, ਬੋਰਡਿੰਗ ਦਾ ਵੀ ਬੜਾ ਅਲੱਗ ਜਿਹਾ ਸਿਸਟਮ ਹੁੰਦਾ ਵੀ ਇਹਨਾਂ ਦਾ, ਠੀਕ ਹੈ ਜੀ। ਬਟ ਚਲੋ ਕੋਈ ਗੱਲ ਨਹੀਂ, ਉਹ ਤੁਹਾਨੂੰ ਉਦੋਂ ਉੱਥੇ ਸਮਝ ਆ ਜਾਣਾ। ਜਿਹਨਾਂ ਤਾਂ ਪਿੱਛੇ ਸੀਟ ਹੁੰਦੀ ਆ ਉਹਨਾਂ ਨੂੰ ਪਹਿਲਾਂ ਬਿਠਾਉਂਦੇ ਨੇ, ਜਾਂ ਬਿਜ਼ਨਸ ਕਲਾਸ। ਸੋ ਆਪਣੀ ਸਾਰਾ ਕੁਝ ਡਨ ਹੋ ਗਿਆ ਸੀਗਾ, ਬੋਰਡਿੰਗ ਬੋਰਡਿੰਗ ਵਗੈਰਾ ਸਾਰਾ ਕੁਝ ਹੋ ਗਿਆ ਸੀ। ਅਤੇ ਨਾਓ ਦਾ ਟਰਨ ਇਜ਼, ਆਹ ਦੇਖੋ ਬ੍ਰਿਟਿਸ਼ ਏਅਰਵੇਜ਼, ਤੁਸੀਂ ਆਹ ਦੇਖ ਸਕਦੇ ਹੋ। ਇਹ ਫਲਾਈਟ ਸਿਰਫ ਬਾਰਿਸ਼ ਦੀ ਵਜ੍ਹਾ ਕਰਕੇ ਕੈਂਸਲ ਹੋ ਗਈ ਸੀ ਡਿਊ ਟੂ ਬੈਡ ਵੈਦਰ, ਅਤੇ ਮੈਨੂੰ ਵੀ ਬੜੀ ਟੈਨਸ਼ਨ ਸੀ ਵੀ ਕਿਤੇ ਸਾਡੀ ਕੈਂਸਲ ਨਾ ਹੋ ਜੇ। ਬਟ ਫਾਈਨਲੀ ਪਲੇਨ ਫਲਾਈ ਕਰਨ ਜਾ ਰਿਹਾ ਸੀਗਾ ਹੁਣ। ਅਤੇ ਬਟ ਜੇ ਇੱਦਾਂ ਦੇ ਇਨ ਕੇਸ ਕਦੇ ਕੋਈ ਇੱਦਾਂ ਕੁਛ ਹੋ ਜੇ ਇਨ ਸਡਨਲੀ, ਤਾਂ ਸਾਰਾ ਖਰਚਾ ਏਅਰਲਾਈਨ ਦਾ ਹੁੰਦਾ, ਤੁਹਾਨੂੰ 7-star 5-star ਹੋਟਲ 'ਚ ਰੱਖਣਗੇ, ਖਾਣ ਪੀਣਾ ਸਾਰਾ ਕੁਝ ਉਹਨਾਂ ਦਾ ਫ੍ਰੀ ਹੁੰਦਾ। ਬਸ ਗੱਲ ਤਾਂ ਇਹ ਹੈ ਵੀ ਪਹਿਲਾਂ ਫਲਾਈਟ ਨਾ ਕੈਂਸਲ ਹੋਵੇ ਬਸ। ਹੁਣ ਜਿਹੜੀ ਮੇਰੀ 8 ਤਰੀਕ ਦੀ ਫਲਾਈਟ ਸੀ ਤਾਂ 7 ਤਰੀਕ ਵਾਲੀ ਫਲਾਈਟ ਕੈਂਸਲ ਹੋ ਗਈ ਸੀ, ਅਤੇ 8 ਵਾਲੀ ਚੱਲ ਰਹੀ ਸੀਗੀ। ਅਤੇ ਹੁਣ ਅੱਗੇ ਆ ਕੇ ਦੇਖੋ ਜੀ, ਉਹ ਸਾਹਮਣੇ ਆਪਣਾ ਏਅਰ ਕੈਨੇਡਾ ਦਾ ਜਹਾਜ਼ ਖੜ੍ਹਾ, ਅਤੇ ਬਹੁਤ ਹੀ ਵਧੀਆ ਸਰਵਿਸ ਸੀ, ਬਹੁਤ ਹੀ ਜ਼ਿਆਦਾ ਵਧੀਆ। ਦੋਸਤੋ ਇੱਥੇ ਵੀ ਕਸਟਮ ਵਾਲੇ ਖੜ੍ਹੇ ਹੁੰਦੇ ਨੇ, ਕਈ ਵਾਰ ਕੀ ਹੁੰਦਾ ਔਨ ਦੀ ਸਪੋਟ ਕਈ ਵਾਰ ਡਾਊਟ ਲੱਗਦਾ ਉਹਨਾਂ ਨੂੰ ਵੀ ਹਾਂ ਯਾਰ ਇਹ ਬੰਦੇ ਨੂੰ ਦੁਬਾਰਾ ਚੈੱਕ ਕੀਤਾ ਜਾਵੇ। ਤਾਂ ਤੁਸੀਂ ਕਰਨਾ ਪਾਸਪੋਰਟ ਅਤੇ ਬੋਰਡਿੰਗ ਪਾਸ ਆਪਣੇ ਹੱਥ 'ਚ ਰੱਖਣੇ ਹਮੇਸ਼ਾ, ਅਤੇ ਕਈ ਕਿਸੇ ਟਾਈਮ ਵੀ ਚੈੱਕ ਕਰਦਾ। ਲਓ ਜੀ ਆਪਾਂ ਜਹਾਜ਼ ਦੇ ਵਿੱਚ ਬੈਠ ਗਏ, ਅਤੇ ਆਪਾਂ ਉਹਦੀ ਮੈਪ ਚੈੱਕ ਕੀਤਾ ਪਹਿਲਾਂ, ਆਪਣਾ ਜਹਾਜ਼ ਦਿੱਲੀ ਦੇ ਖੜ੍ਹਾ ਹੈ ਅਤੇ ਆਪਾਂ ਵੈਨਕੂਵਰ ਜਾਣਾ ਹੈ, ਠੀਕ ਹੈ ਜੀ। ਇੰਨੀ ਤੇਜ਼ ਮੀਂਹ, ਇੰਨਾ ਮੀਂਹ, ਮੈਨੂੰ ਡਾਊਟ ਸੀ ਵੀ ਕਿਤੇ ਕੈਂਸਲ ਨਾ ਹੋ ਜਾਵੇ, ਬਟ ਫਿਰ ਵੀ ਤੁਸੀਂ ਇਹ ਦੇਖੋ ਵੀ ਫਲਾਈਟ ਮੇਰੀ 5:50 'ਤੇ ਉੱਡਣੀ ਸੀ ਤਾਂ ਫਲਾਈਟ ਉੱਡੀ 7:15 'ਤੇ, ਅਤੇ ਇੰਨੀ ਸਪੀਡ ਨਾਲ ਗਿਆ ਨਾ ਜਹਾਜ਼ ਯਾਰ ਬਾਈ, ਇੰਨੀ ਸਪੀਡ ਨਾਲ ਉਹਨਾਂ ਨੇ ਪਲੇਨ ਉਡਾਇਆ। ਅਤੇ ਮੈਂ ਕਹਿੰਦਾ ਉਹਨਾਂ ਨੇ ਮੈਨੂੰ 2 ਮਿੰਟ ਪਹਿਲਾਂ ਉਤਾਰਤਾ ਉੱਥੇ। ਜਿੱਦਾਂ ਮੰਨ ਲਓ ਅਸੀਂ 8 ਜਨਵਰੀ ਨੂੰ ਇੰਡੀਆ ਤੋਂ ਚੱਲਣਾ ਸੀ, 8 ਜਨਵਰੀ ਨੂੰ ਮਤਲਬ ਉੱਥੇ ਉਤਰਨਾ ਸੀ ਉਹਨਾਂ ਦਾ 8 ਨੂੰ ਕੈਨੇਡਾ ਦੀ, ਕਿਉਂਕਿ ਉਹ ਇੱਕ ਦਿਨ ਆਪਣੇ ਤੋਂ ਪਿੱਛੇ ਨੇ। ਤਾਂ ਮਤਲਬ ਲੈਂਡਿੰਗ ਜਿਹੜੀ ਹੋਣੀ ਸੀ ਉੱਥੇ ਸਾਡੀ 6:50 'ਤੇ ਹੋਣੀ ਸੀ, ਇਹਨਾਂ ਨੇ 6:48 'ਤੇ ਸਾਨੂੰ ਉਤਾਰਤਾ ਸੀ। ਤੁਸੀਂ ਦੇਖ ਲਓ ਇੰਨੀ ਸਪੀਡ ਨਾਲ ਉਡਾਇਆ, ਨਾਲੇ 1 ਘੰਟੇ ਤੋਂ ਉੱਪਰ ਪਹਿਲਾਂ ਲੇਟ ਉੱਡਿਆ ਇਹ, ਅਤੇ ਸਪੀਡ ਚੈੱਕ ਕਰ ਸਕਦੇ ਤੁਸੀਂ। ਦੇਖੋ ਦੋਸਤੋ ਇੰਨੀ ਤੇਜ਼ ਭੱਜਿਆ ਯਾਰ, ਇੰਨੀ ਤੇਜ਼, ਮੇਰੇ ਕੰਨ ਬਿਲਕੁਲ ਬੋਲੇ ਹੋ ਗਏ ਸੀਗੇ, ਬਿਲਕੁਲ ਜ਼ਿਆਦਾ ਬੋਲੇ ਹੋ ਗਏ ਸੀਗੇ। ਅਤੇ ਬਟ ਮਜ਼ਾ ਲਿਆਦਾ ਏਅਰ ਕੈਨੇਡਾ ਦੀ ਸਰਵਿਸ ਇੰਨੀ ਜ਼ਿਆਦਾ ਵਧੀਆ ਸੀ। ਦੋਸਤੋ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ, ਜਿਹੜੇ ਮੇਰੇ ਵਰਗੇ ਵਿਚਾਰੇ ਪਹਿਲੀ ਵਾਰ ਟਰੈਵਲ ਕਰਨਗੇ, ਚਾਹੇ ਉਹ ਇੰਟਰਨੈਸ਼ਨਲ ਸਟੂਡੈਂਟ ਨੇ, ਚਾਹੇ ਉਹ ਸਪਾਊਸ ਓਪਨ ਵਰਕ ਪਰਮਿਟ, ਚਾਹੇ ਉਹ PR ਹੋਲਡਰ, ਅਤੇ ਚਾਹੇ ਉਹ ਵੈਸਟ ਵੀਜ਼ਾ, ਜਿੰਨੇ ਵੀ ਮੇਰੇ ਮਦਰ ਫਾਦਰ ਹੋ ਗਏ ਜਾਂ ਭੈਣ ਭਰਾ ਹੋ ਗਏ ਜਾਂ ਜਿੰਨੇ ਵੀ ਮੁੰਡੇ ਕੁੜੀਆਂ ਹੋਣਗੇ ਜਿਹੜੇ ਵੀ ਏਅਰਲਾਈਨ ਦੇ ਵਿੱਚ ਜਾਣਗੇ, ਦੋਸਤੋ ਇੱਕ ਤੁਹਾਨੂੰ ਮੈਂ ਸਾਰਿਆਂ ਨੂੰ ਦੱਸ ਦਿੰਦਾ, ਕੋਈ ਵੀ ਸੰਗਿਓ ਨਾ, ਸਿੰਪਲ ਜੀ ਜੋ ਮੈਂ ਸਿੱਖ ਕੇ ਗਿਆ ਸੀ ਉਹੀ ਤੁਸੀਂ ਦੇਖੋ। ਮੇਰੇ ਨਾਲ ਵੱਧ ਤੁਹਾਨੂੰ ਸਾਰਿਆਂ ਨੂੰ ਇੰਗਲਿਸ਼ ਆਉਂਦੀ ਹੋਣੀ ਹੈ, ਬਟ ਜੋ ਮੈਂ ਜਿਹਨੂੰ ਨਹੀਂ ਪਤਾ ਜਾਂ ਜਿਹਨੇ ਮੇਰੇ ਮਦਰ ਫਾਦਰ ਵਿਸਟ ਵੀ ਦੇ ਉਹ ਜ਼ਿਆਦਾ ਉਮਰ ਵਾਲੇ ਹੋਣਗੇ, ਵੈਸੇ ਤਾਂ ਸਾਰੇ ਏਅਰ ਹੋਸਟਸ ਇੰਗਲਿਸ਼ 'ਚ ਵੀ ਹੁੰਦੀਆਂ ਨੇ, ਪੰਜਾਬਣ ਵੀ ਸੀਗੀਆਂ ਅਤੇ ਹਿੰਦੀ ਆਉਂਦੀ ਜਾਂ ਇਹਨਾਂ ਨੂੰ ਪੰਜਾਬੀ ਆਉਂਦੀ ਹੈ। ਤਾਂ ਸਿਰਫ ਤੁਸੀਂ ਇੰਨੀ ਗੱਲ ਕਹਿਣੀ ਹੈ, ਕੈਨ ਆਈ ਗੈਟ ਕੂਲ ਡਰਿੰਕ, ਕੈਨ ਆਈ ਗੈਟ ਫੂਡ, ਜਾਂ ਕੈਨ ਆਈ ਗੈਟ ਦਿਸ ਥਿੰਗ, ਠੀਕ ਹੈ ਨਾ। ਤੁਸੀਂ ਬਸ ਇੰਨੀ ਗੱਲ ਕਹਿ ਕੇ ਜੋ ਮਰਜ਼ੀ ਮੰਗਾ ਸਕਦੇ ਹੋ, ਜਿੰਨਾ ਮਰਜ਼ੀ ਮੰਗਾ ਸਕਦੇ ਹੋ। ਇਹ ਨਹੀਂ ਹੈਗਾ ਵੀ ਹਾਂ ਮੈਂ ਖਾਣਾ ਨਹੀਂ ਮੰਗਾਉਣਾ, ਨਹੀਂ ਤੁਹਾਡਾ ਜੀ ਕਰੇ ਜਾਂ ਪਾਣੀ ਪੀਣ ਦਾ ਜੀ ਕਰੇ ਤਾਂ ਤੁਸੀਂ ਮੰਗਾਓ ਨਾ। ਜਦੋਂ ਮੈਂ ਪਲੇਨ 'ਚ ਬੈਠਾ, ਮੈਂ ਪਲੇਨ 'ਚ ਬੈਠਦੇ ਸਾਰੇ ਮੈਂ ਕਹਿਤਾ ਉਹਨਾਂ ਨੂੰ ਵੀ ਪਲੀਜ਼ ਕੈਨ ਆਈ ਗੈਟ 1 bottle water। ਦੈਨ ਮੈਨੂੰ ਉਹਨੇ ਜਦ ਆਉਂਦੇ ਲਿਆਤਾ, ਕੋਈ ਮਤਲਬ ਮੇਰੀ ਮੀਲ ਨਹੀਂ ਆਈ ਸੀ, ਕੁਛ ਨਹੀਂ ਆਇਆ ਸੀ। ਸੋ ਇੱਦਾਂ ਦੀ ਇੱਕ ਛੋਟੀ ਜਿਹੀ ਮੀਲ ਮਿਲਦੀ ਹੈ, ਲਾਈਟ
ਮੱਖਣ ਦੇ ਨਾਲ ਬੰਨ ਦਿੱਤਾ, ਨਾਲ ਪਾਸਤਾ ਅਤੇ ਇੱਕ 5-star ਚੋਕਲੇਟ ਸੀ। ਇਹ ਤੁਸੀਂ ਜਿੰਨੀ ਵਾਰ ਮਰਜ਼ੀ ਖਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਆ ਸ਼ੂਗਰ ਦੀ 2 ਮੈਨੂੰ ਦਿੱਤੀਆਂ ਦੀ ਨਾਲ ਸੀਗਾ, ਚਾਹੇ ਕੌਫੀ ਪੀ ਸਕਦੇ ਸੀ, ਟੀ, ਜੂਸ, ਕੋਲਡ ਡਰਿੰਕ, ਬੀਅਰ, ਦਾਰੂ ਦੂਰੂ, ਜੋ ਸਭ ਕੁਝ ਵਿੱਚ ਸੀਗਾ। ਮਤਲਬ ਆਪਾਂ ਤਾਂ ਵੈਜੀਟੇਰੀਅਨ ਸੀਗੇ ਤਾਂ ਮੈਂ ਤੁਹਾਨੂੰ ਵੈਜੀਟੇਰੀਅਨ ਦਿਖਾ ਰਿਹਾ। ਮਤਲਬ ਤੁਸੀਂ ਕੁਛ ਵੀ ਲੈ ਸਕਦੇ ਹੋ, ਕੁਛ ਵੀ ਐਜ ਜੋ ਤੁਹਾਡਾ ਮਨ ਕਰਦਾ, ਠੀਕ ਹੈ ਨਾ, ਕਿਸੇ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਹੈਗਾ। ਅਤੇ ਆਹ ਦੇਖੋ ਪਾਸਤਾ, ਬਟ ਮੈਨੂੰ ਤਾਂ ਬਿਲਕੁਲ ਨਹੀਂ ਵਧੀਆ ਲੱਗਾ। ਤੁਹਾਨੂੰ ਸੱਚੀ ਸਾਂ, ਇੱਧਰ ਸਾਈਡ 'ਤੇ ਦੇਖੋ ਤੁਸੀਂ, ਸ਼ਿਮਲਾ ਮਿਰਚ ਨੇ ਸਿੱਧੇ ਪੀਸ ਪਏ ਨੇ ਸਿੱਧੇ, ਠੀਕ ਹੈ, ਟਮਾਟਰ ਦੇ ਪੀਸ। ਇਹਦੇ 'ਚ ਤਾਂ ਮੈਂ ਪਾਸਤੇ ਦੇ ਵਿੱਚ ਤਾਂ ਐਂ ਲੱਗਿਆ ਜਿਵੇਂ ਮਤਲਬ ਇਹਨਾਂ ਨੇ ਟਮਾਟਰ ਦੀ ਤਰੀ ਡੋਲਤੀ ਹੁੰਦੀ ਆ। ਬਿਲਕੁਲ ਪਤਲਾ ਜਿਹਾ ਸੀਗਾ ਯਾਰ, ਬਿਲਕੁਲ ਹੀ ਪਤਲਾ ਜਿਹਾ। ਅਤੇ ਬਟ ਚਲੋ ਲਾਈਟ ਸੀਗਾ, ਮੈਂ ਜ਼ਿਆਦਾ ਵੀ ਓਵਰ ਈਟਿੰਗ ਨਹੀਂ ਕਰੀ ਹੈਗੀ, ਮੈਨੂੰ ਪਤਾ ਸੀ ਵੀ ਉੱਥੇ ਕੈਨੇਡਾ ਉੱਤਰ ਸਾਰੇ ਵਾਈਫ ਨੇ ਵੀ। ਸੋ ਇਹ ਸਾਡਾ ਸਾਰਾ ਸੀਗਾ। ਅਤੇ ਵੀਡੀਓ ਨੂੰ ਅੱਗੇ ਵੀ ਦੇਖਿਓ ਅਤੇ ਚੈਨਲ ਸਬਸਕ੍ਰਾਈਬ